ਪਰਮ ਸਤਿਕਾਰਯੋ ਦਿੱਲੀ ਵਿਖੇ ਚੱਲ ਰਹੇ ਪਾਸ ਕੀਤੇ ਗਏ ਤਿੰਨ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਮਹਾਨ ਸੰਘਰਸ਼ ਵਿੱਚ ਸ਼ਿਰਕਤ ਕਰਨ ਆਏ ਵੱਖ ਵੱਖ ਸਟੇਟਾਂ ਦੇ ਵਿੱਚੋਂ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਪੂਰੇ ਭਾਰਤ ਵਿੱਚੋਂ ਕਿਸਾਨ ਸਾਥੀਓ ਅਤੇ ਅਰਜ ਕਰਦਾ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਗੁਰਮਾ ਪਿਆਰਿਓ ਖੇਤੀ ਬਚਾਓ ਸੰਘਰਸ਼ ਸਮਿਤੀ ਰਤੀਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਅਤੇ ਸਮੁੱਚੇ ਕਿਸਾਨਾਂ ਦੇ ਸਹਿਯੋਗ ਨਾਲ ਇਸ ਮੰਚ ਦੇ ਉੱਤੋਂ ਤੁਸੀਂ ਵੱਖ ਵੱਖ ਬੁਲਾਰਿਆਂ ਪਾਸੋਂ ਜਦੋਂ ਤੋਂ ਇਹ ਸੰਘਰਸ਼ ਦਿੱਲੀ ਵਿੱਚ ਆਇਆ ਵੱਖ ਵੱਖ ਤਰ੍ਹਾਂ ਦੀਆਂ ਵਿਚਾਰਾਂ ਸੁਣ ਰਹੇ ਹੋ। ਅੱਜ ਸਿੰਘ ਸਾਹਿਬ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਜਥੇਬੰਦੀ ਪੰਥਕ ਸੇਵਾ ਲਹਿਰ ਦਾਦੂ ਸਾਹਿਬ ਦਾ ਵੱਡਾ ਕਾਫਲਾ ਸਿੰਘ ਸਾਹਿਬ ਜੀ ਦੇ ਨਾਲ ਅੱਜ ਦਿੱਲੀ ਵਿਖੇ ਪਹੁੰਚਿਆ ਹੈ। ਵੀਰੋ ਜਿਵੇਂ ਸਤੇਜ ਕਤਲ ਸਾਹਿਬ ਨੇ ਦੱਸਿਆ ਇਹ ਸੰਘਰਸ਼ ਬਹੁਤ ਸੁਚੱਜੇ ਢੰਗ ਨਾਲ ਚੱਲ ਰਿਹਾ ਔਰ ਇਸ ਸੰਘਰਸ਼ ਨੂੰ ਹੋਰ ਸੰਭਾਲਣ ਦੀ ਲੋੜ ਹੈ। ਜਿੱਥੇ ਸਾਡੇ ਸਤਿਕਾਰਯੋਗ ਆਗੂਆਂ ਦੀ ਪਹਿਲੀ ਨਜ਼ਰ ਸਰਕਾਰ ਦੀਆਂ ਮੀਟਿੰਗਾਂ ਤੇ ਸਰਕਾਰ ਦੀ ਮਨਸ਼ਾ ਤੇ ਲੱਗੀ ਹੋਈ ਹੈ ਤੇ ਉੱਥੇ ਜਿਵੇਂ ਸਾਡੇ ਵੀਰ ਦੱਸ ਰਹੇ ਸਨ ਕਿ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਤੇ ਇਹ ਸੰਘਰਸ਼ ਮੀਟਿੰਗ ਤੱਕ ਪਹੁੰਚੇ ਨਾ ਉਦੋਂ ਪਹਿਲਾਂ ਤਾਰ ਤਾਰ ਕਰ ਦਿੱਤਾ ਜਾਵੇ ਹੱਥ ਕੰਡਾ ਕੋਈ ਵੀ ਅਪਣਾਇਆ ਜਾ ਸਕਦਾ। ਦੱਸ ਦੇ ਮੀਡੀਆ ਦੇ ਰਾਹੀਂ ਵੇਖਿਆ ਕਿ ਇੱਥੋਂ ਕੋਈ ਸ਼ਰਾਰਤੀ ਅਨਸਰ ਫੜੇ ਵੀ ਗਏ ਨੇ ਸ਼ਰਾਬਾਂ ਵਰਤਾਉਣ ਆਉਂਦੇ ਨਸ਼ੇ ਦੇ ਵਿੱਚ ਗਲਤਾਨ ਕਰਕੇ ਉਹ ਕਿਸੇ ਨਾ ਕਿਸੇ ਤਰ੍ਹਾਂ ਇਸ ਐਜੂਟੇਸ਼ਨ ਨੂੰ ਫੇਲ ਕਰਨਾ ਚਾਹੁੰਦੇ ਨੇ। ਬਾਕੀ ਲੰਮੀਆਂ ਵਿਚਾਰਾਂ ਤੇ ਆਪ ਜੀ ਨਾਲ ਸਿੰਘ ਸਾਹਿਬ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਕਰਨਗੇ ਪਰ ਇੱਕ ਗੱਲ ਮੈਂ ਗੁਰਮਾ ਪਿਆਰੇ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਇੱਥੇ ਜੋ ਵੀ ਆਇਆ ਉਹ ਕਿਸਾਨ ਹੈ ਸਾਡੇ ਮੁਲਕ ਦੇ ਬਟਵਾਰੇ ਹੋਏ ਵਰਲਡ ਦੇ ਬਟਵਾਰੇ ਹੋਏ ਵਰਲਡ ਵਾਰ ਲੱਗੀ ਸਭ ਕੁਝ ਵੰਡਿਆ ਗਿਆ ਧਰਤੀ ਖੇਤਰਫਲ ਦੇ ਅਨੁਸਾਰ ਵੰਡੀ ਗਈ ਮਜ਼ਹਬ ਵੰਡੇ ਗਏ ਇੱਕ LOC ਦੇ ਪਾਰ ਬਾਰਡਰ ਦੇ ਪਾਰ ਇਸਲਾਮ ਧਰਮ ਨੂੰ ਮੰਨਣ ਵਾਲੇ ਰਹਿ ਗਏ ਦੂਸਰੀ ਬਾਰਡਰ ਦੇ ਪਾਰ ਸਨਾਤਨ ਧਰਮ ਨੂੰ ਮੰਨਣ ਵਾਲੇ ਸਿੱਖ ਧਰਮ ਨੂੰ ਮੰਨਣ ਵਾਲੇ ਰਹਿ ਗਏ ਕੁਝ ਸਮੁੰਦਰਾਂ ਤੋਂ ਪਾਰ ਇਹੋ ਜਿਹੇ ਦੇਸ਼ ਵਿਕਸਿਤ ਹੋਏ ਜਿਨ੍ਹਾਂ ਦੇ ਵਿੱਚ ਈਸਾਈ ਵੀਰ ਈਸਾਈ ਧਰਮ ਨੂੰ ਮੰਨਣ ਵਾਲੇ ਰਹਿ ਗਏ ਪਰ ਮੈਂ ਬੜੇ ਫਖਰ ਨਾਲ ਆਪ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਉਹ ਭਾਵੇਂ ਇਸਲਾਮਿਕ ਇਲਾਕਾ ਹੋਵੇ ਸਨਾਤਨ ਇਲਾਕਾ ਹੋਵੇ ਸਿੱਖ ਇਲਾਕਾ ਵਸੋਂਦਾ ਇਲਾਕਾ ਹੋਵੇ ਜਾਂ ਈਸਾਈ ਵੀਰਾਂ ਦਾ ਬੋਧੀਆਂ ਦਾ ਜੈਨੀਆਂ ਦਾ ਇਲਾਕਾ ਹੋਵੇ ਕਿਸਾਨ ਉੱਥੇ ਜਿਉਂ ਦੀ ਤਿਉਂ ਰਿਹਾ ਹਰ ਇਲਾਕੇ ਵਿੱਚ ਕਿਸਾਨ ਨਹੀਂ ਵੰਡਿਆ ਗਿਆ ਕਿਸਾਨ ਮੁਸਲਮਾਨ ਵੀ ਕਿਸਾਨ ਰਿਹਾ ਹਿੰਦੂ ਵੀ ਕਿਸਾਨ ਰਿਹਾ ਸਿੱਖ ਵੀ ਕਿਸਾਨ ਰਿਹਾ ਈਸਾਈ ਵੀ ਗੁਰਮਾ ਪਿਆਰੇ ਦੂਜਿਆਂ ਧਰਮਾਂ ਨੂੰ ਮੰਨਣ ਵਾਲੇ ਅੱਜ ਬੜੇ ਬੜੇ ਵਿਕਸਿਤ ਦੇਸ਼ USA ਵਰਗੇ ਦੇਸ਼ਾਂ ਵਿੱਚ ਗੁਰਮਾ ਪਿਆਰੇ ਕੈਨੇਡਾ ਅਮੈਰੀਕਾ ਦੇ ਦੇਸ਼ਾਂ ਵਿੱਚ ਖੇਤੀ ਕਰਨ ਵਾਲਾ ਕਿਸਾਨ ਹੀ ਰਿਹਾ ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਅੱਜ ਵਿਸ਼ਵ ਭਰ ਦੇ ਕਿਸਾਨਾਂ ਦਾ ਇੱਕ ਮੋਰਚੇ ਨੂੰ ਸਮਰਥਨ ਹੈ ਇਹ ਸਾਡੇ ਵਾਸਤੇ ਬਹੁਤ ਵੱਡੀ ਮੋਰਚੇ ਬਣੇ ਲੱਗੇ ਨੇ ਸਿੰਘ ਸਾਹਿਬ ਜੀ ਦੇ ਨਾਲ 15 ਸਾਲ ਤੋਂ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਿੰਘ ਸਾਹਿਬ ਦੀ ਤੇ ਜ਼ਿੰਦਗੀ ਸੰਘਰਸ਼ ਹੈ ਛੋਟੀ ਜਿਹੀ ਉਮਰ ਤੋਂ ਲੈ ਕੇ ਟਕਸਾਲ ਵਿੱਚ ਆਏ ਧਰਮ ਦੀਆਂ ਸੇਵਾਵਾਂ ਕੀਤੀਆਂ ਬੜੇ ਬੜੇ ਵੱਡੇ ਮੋਰਚੇ ਲਾਏ ਇਹਨਾਂ ਤੋਂ ਬਹੁਤ ਕੁਝ ਸਿੱਖਿਆ ਪਰ ਗੁਰਮਾ ਪਿਆਰਿਓ ਜਿਹੜਾ ਆਹ ਮੋਰਚਾ ਜ਼ਿੰਦਗੀ
ਜ਼ਿੰਦਗੀ ਵਿੱਚ ਪਹਿਲੀ ਵਾਰੀ ਵੇਖਿਆ, ਹੋ ਸਕਦਾ ਅੱਗੇ ਨੂੰ ਵੇਖਣ ਨੂੰ ਨਾ ਮਿਲੇ। ਐਡੇ ਜਾਗਤੇ ਵਾਲਾ ਮੋਰਚਾ, ਐਡੇ ਅਨੁਸ਼ਾਸਨ ਵਾਲਾ ਮੋਰਚਾ, ਐਡੇ ਪਿਆਰ ਵਾਲਾ ਮੋਰਚਾ, ਅਸੀਂ ਆ ਰਹੇ ਸਾਂ ਉੱਥੇ ਕਾਫਲੇ ਦੇ ਵਿੱਚ ਰੁਕੇ। ਕੋਈ ਖੋਆ ਵਰਤਾ ਰਿਹਾ, ਕੋਈ ਪਿੰਨੀਆਂ ਵਰਤਾ ਰਿਹਾ, ਕੋਈ ਦੁੱਧ ਵਰਤਾ ਰਿਹਾ, ਕੋਈ ਪਾਣੀ ਵਰਤਾ ਰਿਹਾ। ਵਰਤਾਉਣ ਵਾਲੇ ਦਾ ਵੀ ਨਹੀਂ ਪਤਾ ਇਹ ਕਿਹੜੇ ਧਰਮ ਨੂੰ ਮੰਨਦਾ, ਇਹ ਕਿਹੜੇ ਪਿੰਡ ਦਾ, ਕਿਹੜੀ ਸਟੇਟ ਦਾ, ਤੇ ਜਿਹਨੂੰ ਵਰਤਾਇਆ ਜਾ ਰਿਹਾ ਇਹ ਵੀ ਨਹੀਂ ਵੇਖਿਆ ਜਾ ਰਿਹਾ ਕਿ ਖਾਣ ਵਾਲਾ ਕੌਣ ਹੈ। ਮੈਂ ਸਮਝਣਾ ਵਾ ਅਸਲੀ ਜਿੱਤ ਸਰਕਾਰ ਨਾਲ ਮੀਟਿੰਗ ਹੋਣ ਤੋਂ ਬਾਅਦ ਹੋਣੀ ਹੈ। ਪਰ ਕਿਸਾਨ ਵੀਰੋ, ਜਿਹੜੀ ਜਿੱਤ ਤੁਸੀਂ ਮਾਰੀ ਹੈ, ਜਿਹੜਾ ਵਿਸ਼ਵ ਦੇ ਲੋਕਾਂ ਨੂੰ ਗੁਰਮਤਿ ਪਿਆਰੇ ਮੈਸੇਜ ਤੁਸੀਂ ਇਸ ਦਿੱਲੀ ਦੀ ਧਰਤੀ ਤੋਂ ਦਿੱਤਾ, ਇੱਥੇ ਦੇਖੋ ਇੰਨੀ ਵਸੋ ਹੈ, ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ, ਸਭ ਪ੍ਰਬੰਧ ਤੁਹਾਡੇ ਆਪਣੇ ਨੇ। ਸਾਫ਼ ਸਫਾਈ ਦਾ ਪੂਰਾ ਖਿਆਲ ਹੈ, ਕਿਤੇ ਤੁਹਾਨੂੰ ਕਚਰਾ ਕਿਤੇ ਛਿਲਕੇ, ਇੰਨੇ ਲੰਗਰ ਚੱਲ ਰਹੇ ਨੇ, ਕਿਤੇ ਤੁਹਾਨੂੰ ਗੁਰਮਤਿ ਪਿਆਰੇ ਗੰਦਗੀ ਨਹੀਂ ਮਿਲੇਗੀ। ਇਹ ਗੰਦਗੀ ਤਾਂ ਨਹੀਂ ਹੈ ਕੋਈ ਵੀ ਧਰਮ ਹੋਵੇ, ਵੱਖ ਵੱਖ ਧਰਮ ਦੇ ਲੋਕਾਂ ਨੂੰ ਇਨਸਾਫ਼ ਦਿਵਾਉਣ ਵਾਸਤੇ ਹਮੇਸ਼ਾ ਡਟ ਕੇ ਛਾਤੀ ਡਾਹ ਕੇ ਅੱਗੇ ਖੜੇ ਨੇ। ਤੇ ਅੱਜ ਗੁਰਮਤਿ ਪਿਆਰਿਓ ਇੱਕ ਕਿਸਾਨ ਦੇ ਪੁੱਤਰ ਬਣ ਕੇ ਉਹ ਕਿਸਾਨਾਂ ਨੂੰ ਸਮਰਥਨ ਦੇਣ ਵਾਸਤੇ ਜਿੱਥੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਾਜ਼ਰ ਹੋਏ ਹੈ, ਉੱਥੇ ਇੱਕ ਕਿਸਾਨ ਦੇ ਪੁੱਤਰ ਬਣ ਕੇ ਆਪ ਜੀ ਦੇ ਨਾਲ ਦੁੱਖ ਸੁੱਖ ਸਾਂਝਾ ਕਰਨਾ। ਤੇ ਸਿੰਘ ਸਾਹਿਬ ਕਹਿੰਦੇ ਸੀ ਵੀ ਕਿਸਾਨਾਂ 'ਤੇ ਕੋਈ ਜਾਗੋ ਨਹੀਂ ਬਣਾਈ, ਅਤੇ ਮੈਂ ਕਿਹਾ ਜੀ ਕੋਲੇ ਘੋੜੀ ਕੋਲੇ ਮੈਦਾਨ, ਆਪਾਂ ਕਿਹੜਾ ਕਿਤੇ ਕਿਤੇ ਲੈਣ ਜਾਣਾ, ਬਣਾ ਦਾਂਗੇ। ਟਾਈਮ ਥੋੜ੍ਹਾ ਸੀ, ਜਦੋਂ ਮੈਂ ਦੋ ਕੁ ਲੈਣਾ ਜਾਗੋ ਜੀ ਨੇ ਕਹਿਣ ਲੱਗਿਆ, ਮੈਂ ਨਹੀਂ ਕਹਿਣੀ ਆ, ਤੁਸੀਂ ਕਹਿਣੀ ਹੈ, ਕਿਉਂਕਿ ਮੈਂ ਨਹੀਂ ਜਾਗਿਆ, ਤੁਸੀਂ ਜਾਗੇ ਹੋ, ਔਰ ਜਾਗਿਆ ਹੋਇਆਂ ਦੀ ਜਿੱਤ ਹੁੰਦੀ ਹੈ। ਦੋ ਲੈਣਾ ਕਹਿ ਕੇ ਫਿਰ ਆਪ ਜੀ ਤੋਂ ਖਿਮਾ ਮੰਗਾਂਗੇ। ਸਿੰਘ ਸਾਹਿਬ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਸਾਹਿਬ ਜੀ ਦੇ ਦਰਸ਼ਨ ਕਰਾਂਗੇ ਮੈਂ ਬੜੇ ਪਿਆਰ ਨਾਲ। ਉਹ ਜਾਗੂ ਵੀਰ ਕਿਸਾਨਾ, ਜਾਗਣ ਦਾ ਵੇਲਾ ਹੈ, ਜਾਗੂ ਵੀਰ ਕਿਸਾਨਾ, ਜਾਗਣ ਦਾ ਵੇਲਾ ਹੈ। ਜਾਗੀ ਵੀਰ ਕਿਸਾਨਾ, ਜਾਗਣ ਦਾ ਵੇਲਾ ਹੈ, ਜਾਗੀ ਵੀਰ ਕਿਸਾਨਾ, ਜਾਗਣ ਦਾ ਵੇਲਾ ਹੈ। ਬੜੀ ਦੇਰ ਬੜੀ ਹੋ ਗਈ, ਹੋਇਆ ਪਿਆ ਕਵੇਲਾ, ਦੇਰ ਬੜੀ ਹੋ ਗਈ, ਹੋਇਆ ਪਿਆ ਕਵੇਲਾ ਹੈ, ਸੁੱਖੀ ਸਾਂਦੀ ਵਸਦਿਆਂ ਨੂੰ ਤੂਫਾਨ ਆ ਜਾਣਗੇ। ਸਾਨੂੰ ਕੀ ਪਤਾ ਸੀ ਵੀਰੋ, ਵੱਡੇ ਘਰਾਣੇ ਖਾ ਜਾਣਗੇ। ਸਾਨੂੰ ਕੀ ਪਤਾ ਸੀ ਵੀਰੋ, ਵੱਡੇ ਘਰਾਣੇ ਖਾ ਜਾਣਗੇ। ਸਾਰੇ ਕੰਮ ਕਾਰ ਵਾਲੇ ਕੰਧ ਪੁਰਾ ਤੇ ਲਾਹਾ, ਜਾਗੀ ਵੀਰ ਕਿਸਾਨਾ, ਜਾਗਣ ਦਾ ਵੇਲਾ ਹੈ, ਜਾਗੀ ਵੀਰ ਕਿਸਾਨਾ।
ਲੱਗੀ ਵੀਰ ਕਿਸਾਨਾ ਓਏ ਅਗਲਾ ਸਮਾਂ ਸਤੱਤਰ ਸਾਲ ਦੱਸਣ ਦੇ ਸਿੰਘ ਸਾਹਿਬ ਜੀ ਨੇ ਬੋਲਣਾ ਇੱਥੋਂ ਦੀ ਸਟੇਜ ਦਾ ਇੱਥੋਂ ਦੀ ਮੈਨੇਜਮੈਂਟ ਦਾ ਖੇਤੀ ਬਚਾਓ ਸ਼ਿਵਰ ਸਿੰਘ ਜੀ ਰਤੀਆ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਸਾਰੇ ਸਾਥੀਆਂ ਦਾ ਕਿਸਾਨ ਵੀਰਾਂ ਦਾ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਕਾਫੀ ਲੋਕ ਆਏ ਨੇ ਵੀ ਆ ਡਰਾਈਵਰ ਨੂੰ ਬੇਨਤੀ ਹੈ ਗੱਡੀ ਅੱਗੇ ਲਾ ਦੇਣੀ ਪੰਡਾਲ ਚ ਬਹਿ ਜਾਣੇ ਇੰਨੀ ਬੇਨਤੀ ਮੰਗਦਾ ਬਾਬਾ ਜੀ ਸੰਤ ਬੈਠਣ ਵਾਲ ਖੋਲਣ ਜਾਂ ਪੰਡਾਲ ਚ ਬਹਿ ਜਾਓ ਆਉਣ ਨਾਲ ਇਸ ਤੋਂ ਬਾਅਦ ਗੀਤ ਸੁਣਾਉਣ ਜਾਂ ਗੱਡੀ ਵਾਲਿਆਂ ਨੂੰ ਬੇਨਤੀ ਹੈ ਦੁੱਧ ਲਾ ਲਿਆ ਗੱਡੀ ਸੈਰ ਚ ਕਰਾ ਦਿਓ ਆ ਪੰਡਾਲ ਖਾਲੀ ਇੱਧਰ ਆ ਜਾਓ ਮੈਟ ਤੇ ਕੁਛ ਅਜਾਦੀਆਂ ਨੇ ਫਰੀਆਂ ਤਾਂ ਸਾਥੀਆਂ ਨੂੰ ਬੇਨਤੀ ਹੈ ਗੱਡੀ ਹਟਵਾ ਦੇਣ ਵਾਲੰਟੀਅਰ ਸਾਥੀਆਂ ਨੂੰ ਕਹਿਣਾ ਆ ਗੱਡੀ ਹਟਾਉਣ ਭਾਈ ਆ ਗੱਡੀ ਦੁੱਧ ਵਾਲੀ ਨੂੰ ਸੈਰ ਚ ਕਰਾ ਦਿਓ ਫਰਨ ਆ ਟੈਂਟੇ ਚ ਬੈਠ ਜਾਓ ਆਰਾਮ ਨਾਲ ਬੈਠੋ ਪਿੱਛੇ ਲੰਬਾ ਸੀ ਪਰਦੇ ਖੋਲਤੇ ਨੇ ਲੰਬੇ ਬੈਠ ਜਾਓ ਇੱਧਰ ਬਹਿ ਜਾਓ ਆ ਗੱਦਿਆਂ ਤੇ ਜੋ ਆ ਜਿੱਤੇ ਉਤਾਰ ਕੇ ਆ ਗੱਦਿਆਂ ਤੇ ਆ ਜਾਓ ਆ ਖਾਲੀ ਜਗ੍ਹਾ ਇੱਧਰ ਆ ਜਾਓ ਬਜ਼ੁਰਗਾਂ ਨੂੰ ਬੇਨਤੀ ਹੈ ਤਾਂ ਸਾਥੀਓ ਆਪਾਂ ਨਾਰਾ ਲਾਵਾਂਗੇ ਆਵਾਜ਼ ਦੋ ਅਸੀਂ ਇੱਕ ਠੀਕ ਹੈ ਔਰ ਖੇਤੀ ਵਿਰੋਧੀ ਕਾਨੂੰਨ ਰੱਦ ਕਰੋ ਇਹ ਨਾਰਾ ਲਾਵਾਂਗੇ ਖੇਤੀ ਵਿਰੋਧੀ ਕਾਨੂੰਨ ਰੱਦ ਕਰੋ ਖੇਤੀ ਵਿਰੋਧੀ ਕਾਨੂੰਨ ਰੱਦ ਕਰੋ ਮੋਦੀ ਸਰਕਾਰ ਮੁਰਦਾਬਾਦ ਧੰਨਵਾਦ ਤਾਂ ਹੁਣ ਤੁਹਾਡੇ ਸਾਹਮਣੇ ਸੰਤ ਬਲਜੀਤ ਸਿੰਘ ਦਾਦੋਵਾਲ ਜੀ ਉਹ ਆਪਣੇ ਵਿਚਾਰ ਰੱਖਣਗੇ ਸਾਥੀਆਂ ਨੂੰ ਅਜੇ ਬੇਨਤੀ ਹੈ ਗੱਡੀ ਸੈਰ ਚ ਕਰਕੇ ਉੱਥੇ ਆਰਾਮ ਨਾਲ ਬੈਠ ਜਾਣ ਬਹੁਤ ਬਹੁਤ ਧੰਨਵਾਦ ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ ਸ਼ਹੀਦ ਪਿਤਾ ਦੇ ਪੁੱਤਰ ਸ਼ਹੀਦ ਪੁੱਤਰਾਂ ਦੇ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਜੇ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰਫਤਿਹ ਦੀ ਸਾਂਝ ਕਰੀਏ ਕੋਈ ਵੀ ਰਸਨਾ ਵਾਂਝੀ ਨਾ ਰਹੇ ਸਾਰੇ ਲੱਗ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਟਿਕਰੀ ਬਾਰਡਰ ਦਿੱਲੀ ਤੇ ਜਿਸ ਤਰ੍ਹਾਂ ਚਾਰ ਸਫੇਰੇ ਪੰਜਾਬੀਆਂ ਨੇ ਡੇਰੇ ਲਾਏ ਹੋਏ ਆ ਚਾਹੇ ਕੁੰਡਲੀ ਬਾਰਡਰ ਆ ਟਿਕਰੀ ਬਾਰਡਰ ਆ ਦਿੱਲੀ ਨੂੰ ਚਾਰ ਸਫੇਰਿਓ ਕਿਸਾਨਾਂ ਨੇ ਘੇਰਿਆ ਹੋਇਆ ਅੱਜ ਕੇਂਦਰ ਵਿੱਚ ਬੈਠੀ ਸਰਕਾਰ ਸੋਚਣ ਵਾਸਤੇ ਮਜਬੂਰ ਹੈ ਕਿ ਜੋ ਇਹਨਾਂ ਨੇ ਸੋਚਿਆ ਸੀ ਇਸ ਦੇ ਉਲਟ ਹੋ ਗਿਆ ਅੱਜ ਤੁਹਾਡੀ ਏਕਤਾ ਨੇ ਸੋਚਣ ਲਈ ਮਜਬੂਰ ਕਰ ਦਿੱਤਾ ਇਹ ਵੱਖਰੀ ਗੱਲ ਆ ਕਦੇ ਉਹ ਸੋਚਾਂ ਵਿੱਚ ਡੁੱਬੇ ਪਏ ਆ ਉਹਨਾਂ ਦੇ ਥਿੰਕ ਟੈਂਕ ਲੱਗੇ ਹੋਏ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਇਹਨਾਂ ਕਿਸਾਨਾਂ ਦੇ ਵਿੱਚ ਡਿਵਾਈਡ ਐਂਡ ਰੂਲ ਪਾੜੋ ਤੇ ਰਾਜ ਕਰੋ ਕਿਸੇ ਤਰ੍ਹਾਂ ਇਹਨਾਂ ਜਥੇਬੰਦੀਆਂ ਤੇ ਕਿਸਾਨਾਂ ਦੇ ਵਿੱਚ ਅਸੀਂ ਕੋਈ ਫੁੱਟ ਪਾ ਕੇ ਸ਼ਾਇਦ ਇਹ ਸੰਘਰਸ਼ ਨੂੰ ਫੇਲ ਕਰਨ ਵਿੱਚ ਸਫਲ ਹੋ ਜਾਈਏ ਪਰ ਮੈਂ ਕਹਿਣਾ ਚਾਹੁੰਦਾ ਕਿ ਕੇਂਦਰ ਸਰਕਾਰ ਨੂੰ ਇਹ ਭੁਲੇਖਾ ਕੱਢ ਦੇਣਾ ਚਾਹੀਦਾ ਚਾਹੇ ਉਹ ਪੰਜਾਬ ਦੇ ਵਿੱਚੋਂ 30-31 ਕਿਸਾਨ ਯੂਨੀਅਨ ਤੇ ਚਾਹੇ ਉਹ ਹਰਿਆਣੇ ਦੇ ਵਿੱਚੋਂ 17 ਕਿਸਾਨ ਯੂਨੀਅਨ ਤੇ ਹੁਣ ਹੋਰ ਸਟੇਟਾਂ ਦੇ ਅੰਦਰ ਪੂਰੇ ਭਾਰਤ ਦੇ ਵਿੱਚੋਂ 200-300 ਦੇ ਕਰੀਬ ਯੂਨੀਅਨ ਇੱਥੇ ਆ ਪਹੁੰਚੀਆਂ ਨੇ ਤੇ ਆਪ ਮੁਹਾਰੇ ਜਿੱਥੇ ਉਹਨਾਂ ਦੇ ਸੱਦੇ ਦੇ ਉੱਪਰ ਕਿਸਾਨ ਆਏ ਆ ਉੱਥੇ ਆਪ ਮੁਹਾਰੇ ਕਿਸਾਨ ਜਿੰਨੇ ਇੱਥੇ ਪਹੁੰਚੇ ਹੋਏ ਆ ਇਦੋਂ ਵੱਧ ਵੱਖ ਵੱਖ ਥਾਵਾਂ ਤੇ ਚੱਲੇ ਹੋਏ ਆ ਜਿਹੜੇ ਦੇਰ ਰਾਤ ਕਰਕੇ ਇੱਥੇ ਪਹੁੰਚ ਜਾਣਗੇ ਕੇਂਦਰ ਸਰਕਾਰ ਨੂੰ ਇਹ ਸੋਚਣਾ ਚਾਹੀਦਾ
ਕਿ ਹੁਣ ਉਹਨਾਂ ਦੀ ਇਹ ਹਿਟਲਰ ਸ਼ਾਹੀ ਜਿਹੜੀ ਤਾਨਾ ਸ਼ਾਹੀ ਆ ਚੱਲਣੀ ਨਹੀਂ ਹੈ। ਜਿਹੜੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਆ ਉਹਨਾਂ ਨੂੰ ਰੱਦ ਕਰਨਾ ਪੈਣਾ। ਇਹ ਕਿਸਾਨ ਜੋ ਆਪੋ ਆਪਣਾ ਸਾਜੋ ਸਮਾਨ ਰਸਤਾ ਬਸਤਾ ਲੈ ਕੇ ਪਹੁੰਚੇ ਆ ਔਰ ਜਿਹੜੇ ਲੈ ਕੇ ਆਏ ਉਹਨਾਂ ਦੇ ਮਗਰ ਕਿਸੇ ਗੱਲ ਦੀ ਕਮੀ ਨਹੀਂ ਹੈ। ਤੁਸੀਂ ਹੈਰਾਨ ਹੋਵੋਗੇ ਅੱਜ ਪੂਰੀ ਦੁਨੀਆਂ ਵਿੱਚ ਵੱਸਦਾ ਪੰਜਾਬੀ ਤੇ ਗੈਰ ਪੰਜਾਬੀ ਵੀ ਵੇਖ ਰਿਹਾ ਕਿ ਕਿਸ ਤਰੀਕੇ ਦੇ ਨਾਲ ਦਿੱਲੀ ਨੂੰ ਚਾਰ ਚੁਫੇਰਿਓ ਘੇਰਾ ਪਾਇਆ ਹੋਇਆ ਕਿਸਾਨਾਂ ਨੇ ਤੇ ਸਾਰੇ ਕਿਸਾਨ ਕੋਈ ਫਰਕ ਨਹੀਂ ਇਹ ਪੰਜਾਬ ਦਾ ਇਹ ਹਰਿਆਣੇ ਦਾ ਇਹ ਮਹਾਰਾਸ਼ਟਰ ਦਾ ਇਹ ਰਾਜਸਥਾਨ ਦਾ ਕਿ ਯੂਪੀ ਦਾ। ਕੱਲ ਪੂਰੇ ਭਾਰਤ ਬੰਦ ਦਾ ਐਲਾਨ ਸੀ ਤੇ ਮੈਂ ਪੰਜਾਬ ਵਿੱਚ ਮਾਝੇ ਦੀ ਧਰਤੀ ਗੁਰਦਾਸਪੁਰ ਦੇ ਕਾਦੀਆਂ ਸ਼ਹਿਰ ਵਿੱਚ ਮੈਂ ਉੱਥੇ ਇਕੱਠ ਨੂੰ ਸੰਬੋਧਨ ਕਰ ਰਿਹਾ ਸੀ। ਰਾਤੋ ਰਾਤ ਗੁਰਦੁਆਰਾ ਦਾਦੂ ਸਾਹਿਬ ਪਹੁੰਚਿਆ ਤੇ ਸਵੇਰੇ ਕਾਫਲੇ ਸਮੇਤ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਕਰਨੈਲ ਸਿੰਘ ਨਿਮਣਾ ਬਾਹਰ ਔਰ ਇਸੇ ਤਰ੍ਹਾਂ ਜਨਰਲ ਸਕੱਤਰ ਸਰਦਾਰ ਜਸਵੀਰ ਸਿੰਘ ਭਾਟੀ ਜਿਹੜੇ ਪਹਿਲੇ ਦਿਨ ਤੋਂ ਇੱਥੇ ਦਿੱਲੀ ਦੇ ਵਿੱਚ ਆ ਕੇ ਮੋਰਚਾ ਲਾਈ ਬੈਠੇ ਜੋ ਰਾਸ਼ਟਰੀ ਕਿਸਾਨ ਸੰਗਠਨ ਹਰਿਆਣਾ ਸਟੇਟ ਦੇ ਪ੍ਰੈਜੀਡੈਂਟ ਵੀ ਹੈ ਉੱਥੇ ਸਾਡੇ ਸਰਦਾਰ ਗੁਰਚਰਨ ਸਿੰਘ ਜੀ ਤਿੰਨੋਂ ਐਗਜ਼ੈਕਟਿਵ ਮੈਂਬਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਇੱਥੇ ਸਾਡੇ ਆਉਣ ਤੋਂ ਪਹਿਲਾਂ ਹੀ ਡੇਰਾ ਲਾਇਆ ਹੋਇਆ ਹੈ। ਅੱਜ ਜਿੰਨੇ ਵੀ ਵੀਰ ਮਾਈ ਭਾਈ ਇੱਥੇ ਪਹੁੰਚੇ ਔਰ ਇੱਥੇ ਖੇਤੀ ਬਚਾਓ ਸੰਘਰਸ਼ ਸ਼ਮਤੀ ਰਤੀਆ ਹਰਿਆਣਾ ਦੇ ਵੀਰਾਂ ਦੇ ਵੱਲੋਂ ਇਹ ਜਿਹੜਾ ਕੈਂਪ ਚੱਲ ਰਿਹਾ ਗੁਰੂ ਕੇ ਲੰਗਰ ਔਰ ਨਾਲ ਹੀ ਨਾਲੋ ਨਾਲ ਜਲਸਾ ਵਿਚਾਰਾਂ ਜੋ ਕਿਸਾਨਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਤੇ ਕੇਂਦਰ ਸਰਕਾਰ ਨੂੰ ਲਲਕਾਰ ਪਾਈ ਜਾ ਰਹੀ ਹੈ। ਮੈਂ ਬੇਨਤੀ ਕਰ ਰਿਹਾ ਸੀ ਕੱਲ ਮੈਂ ਉੱਥੇ ਕਹਿ ਰਿਹਾ ਸੀ ਕਿ ਕੇਂਦਰ ਸਰਕਾਰ ਵੇਖ ਲਵੋ ਹੁਣ ਫਰਕ ਕੋਈ ਨਹੀਂ ਆ। ਹੁਣ ਇਹ ਨਹੀਂ ਪਤਾ ਲੱਗਦਾ ਕਿ ਕਿਸਾਨ ਪੰਜਾਬ ਚੋਂ ਆਇਆ ਹਰਿਆਣਾ ਰਾਜਸਥਾਨ ਕਿੱਥੋਂ ਆਇਆ। ਹੁਣ ਤਾਂ ਇੱਕ ਐਸੀ ਖੀਰ ਬਣ ਗਈ ਆ ਪੰਜਾਬ ਚੋਂ ਚੌਲ ਆਏ ਆ ਹਰਿਆਣੇ ਚੋਂ ਦੁੱਧ ਤੇ ਦੂਜੀਆਂ ਸਟੇਟਾਂ ਜਿਹੜੀਆਂ ਨੇ ਉੱਥੋਂ ਡਰਾਈ ਫਰੂਟ ਆ ਗਿਆ ਤੇ ਖੀਰ ਬਣ ਗਈ ਆ ਤੇ ਇਕੱਠੇ ਬਹਿ ਕੇ ਖਾ ਰਹੇ ਆ। ਚਾਹੇ ਉਹ ਟਿੱਕਰੀ ਦਾ ਬਾਰਡਰ ਆ ਤੇ ਚਾਹੇ ਕੁੰਡਲੀ ਦਾ ਬਾਰਡਰ ਆ ਦਿੱਲੀ ਨੂੰ ਚਾਰ ਚੁਫੇਰੇ ਘੇਰ ਕੇ ਸਾਰੇ ਕਿਸਾਨ ਇੱਕ ਮੱਤ ਹੋ ਕੇ ਹਰਿਆਣਾ ਪੰਜਾਬ ਰਾਜਸਥਾਨ ਕੇਂਦਰ ਸਰਕਾਰ ਦੇ ਖਿਲਾਫ ਕਿ ਜਿਹੜੇ ਬਿੱਲ ਪਾਸ ਕੀਤੇ ਗਏ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ। ਕੇਂਦਰ ਸਰਕਾਰ ਨੂੰ ਤੁਰੰਤ ਫੈਸਲਾ ਲੈਣਾ ਚਾਹੀਦਾ ਤਾਂ ਕਿ ਕਿਸਾਨ ਆਪਣੇ ਮੋਰਚੇ ਨੂੰ ਸਫਲ ਕਰਕੇ ਮੰਗਾਂ ਮਨਵਾ ਕੇ ਆਪੋ ਆਪਣੇ ਘਰਾਂ ਨੂੰ ਨਗਰਾਂ ਨੂੰ ਸੁਖੀ ਸਾਂਭੀ ਸਹੀ ਸਲਾਮਤ ਚਾਲੇ ਮਾਰ ਤੇ ਆਪੋ ਆਪਣੇ ਖੇਤਾਂ 'ਚ ਜਾ ਕੇ ਕੰਮ ਕਰਨ। ਮੈਂ ਦੇਖ ਰਿਹਾ ਜਦੋਂ ਮੈਂ ਇੱਥੇ ਪਹੁੰਚਿਆ ਦਿੱਲੀ ਦੇ ਵਿੱਚ ਰੋਹਤਕ ਤੋਂ ਅੱਗੇ ਇੰਟਰ ਕੀਤਾ ਕਿਸ ਤਰ੍ਹਾਂ ਕਿਸਾਨਾਂ ਦੀਆਂ ਟਰਾਲੀਆਂ ਲੱਗੀਆਂ ਨੇ ਬੱਸਾਂ ਕਾਰਾਂ ਲੱਗੀਆਂ ਹੋਈਆਂ ਆਪੋ ਆਪਣੇ ਲੰਗਰ ਪ੍ਰਸ਼ਾਦੇ ਦੇ ਇੰਤਜ਼ਾਮ ਲੈ ਕੇ ਸਾਰੇ ਆਪੋ ਆਪਣੇ ਥਾਵਾਂ ਤੇ ਪਿੰਡ ਪਾਈ ਬੈਠੇ ਆ। ਕੇਂਦਰ ਸਰਕਾਰ ਸੋਚ ਲਵੇ ਕਿ ਦਿੱਲੀ ਦੇ ਆਸੇ ਪਾਸੇ ਇਹ ਨਵੇਂ ਨਗਰ ਵੱਸ ਗਏ ਨਵਾਂ ਪੰਜਾਬ ਵੱਸ ਗਿਆ ਹਰਿਆਣਾ ਵੱਸ ਗਿਆ ਇਹ ਦਿੱਲੀ ਦੇ ਚਾਰ ਚੁਫੇਰੇ ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਇਸ ਤਰ੍ਹਾਂ ਖਹਿੜਾ ਨਹੀਂ ਛੁੱਟਣਾ। ਜਿਸ ਤਰ੍ਹਾਂ ਲੰਗਰ ਲੱਗੇ ਆ ਥਾਂ ਥਾਂ ਤੇ ਸਟੇਜਾਂ ਲੱਗੀਆਂ ਨੇ ਜਿਹਨਾਂ ਨਾਲ ਵੀਰਾਂ ਦੇ ਵੱਲੋਂ ਸੰਘਰਸ਼ ਕਮੇਟੀਆਂ ਦੇ ਵੱਲੋਂ ਇਹਦੇ ਵੱਲ ਦੇਖ ਕੇ ਇਸ ਤਰ੍ਹਾਂ ਲੱਗਦਾ ਜਿਵੇਂ ਹੋਲਾ ਮਹੱਲਾ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਜਾਂ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਜੋੜ ਮੇਲ ਹੁੰਦਾ ਜਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸੀ ਤਲਵੰਡੀ ਸਾਬੋ ਦੀ ਧਰਤੀ ਤੇ ਵਿਸਾਖੀ ਦਾ ਜੋੜ ਮੇਲਾ ਹੁੰਦਾ ਤੇ ਚਾਰ ਸਵੇਰੇ ਲੰਗਰ ਲੱਗੇ ਹੁੰਦੇ ਆ ਚਾਰ ਸਵੇਰੇ ਕਥਾ ਕੀਰਤਨ ਦਰਬਾਰ ਢਾਡੀ ਵਾਰਾਂ ਚੱਲਦੀ ਹੈ। ਇਸੇ ਤਰ੍ਹਾਂ ਇਹ ਜਿਹੜਾ ਦਿੱਲੀ ਦੇ ਚਾਰ ਚੁਫੇਰੇ ਕਿਸਾਨਾਂ ਦੇ ਵੱਲੋਂ ਜਿਹੜੇ ਮੋਰਚੇ ਲੱਗੇ ਆ ਥਾਂ ਥਾਂ ਲੰਗਰ ਚੱਲ ਰਹੇ ਥਾਂ ਥਾਂ ਵਿਚਾਰਾਂ ਚੱਲ ਰਹੀਆਂ ਨੇ ਥਾਂ ਥਾਂ ਕਿਸਾਨੀ ਨਾਲ ਸੰਬੰਧਿਤ ਜਿਹੜੇ ਗੀਤ ਆ ਉਹ ਗਾਏ ਜਾ ਰਹੇ ਆ। ਕੇਂਦਰ ਸਰਕਾਰ ਨੂੰ ਦੱਸਿਆ ਜਾ ਰਿਹਾ ਕਿ ਉਹ ਗੁਰੂ ਦੇ ਪਿਆਰ ਵਾਲੇ ਇਹ ਉਹ ਕਿਸਾਨ ਇੱਥੇ ਪੰਜਾਬੀ ਆ ਕੇ ਬੈਠੇ ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਰਤਾਰਪੁਰ ਦੀ ਧਰਤੀ ਤੇ ਆਪ ਹੱਲ ਚਲਾਇਆ ਆਪ ਖੇਤੀਬਾੜੀ ਕੀਤੀ ਆਪ ਮਿਹਨਤ ਕੀਤੀ
ਗੁਰੂ ਦਾ ਸਿਧਾਂਤ ਧਰਮ ਦੀ ਕਿਰਤ ਕਰੋ ਨਾਮ ਜਪੋ ਤੇ ਵੰਡ ਸਕੋ ਦਾ ਸਿਧਾਂਤ ਸਤਿਗੁਰ ਨੇ ਦਿੱਤਾ। ਇਸੇ ਤਰ੍ਹਾਂ ਜਿਹੜੇ ਕਿਸਾਨ ਵੀਰ ਖੇਤੀ ਕਰਨ ਵਾਲੇ ਆਪਣੀ ਮਿਹਨਤ ਮਜ਼ਦੂਰੀ ਕਰਨ ਵਾਲੇ ਅੱਜ ਸਾਰੇ ਇੱਕ ਹੋ ਕੇ ਆਪਣੇ ਹੱਕਾਂ ਦੇ ਵਾਸਤੇ ਆਵਾਜ਼ ਬੁਲੰਦ ਕਰ ਰਹੇ ਆ। ਇਹ ਕੇਂਦਰ ਸਰਕਾਰ ਤੋਂ ਡਰਨ ਵਾਲੇ ਨਹੀਂ। ਜਿਸ ਤਰ੍ਹਾਂ ਪੰਜਾਬ ਚੋਂ ਆਉਂਦਿਆਂ ਨੂੰ ਹਰਿਆਣੇ ਚ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤਰ੍ਹਾਂ ਇਹਨਾਂ ਨੇ ਬੈਰੀਕੇਡਾਂ ਨੂੰ ਪਾਸੇ ਕੀਤਾ, ਜਿਵੇਂ ਟੋਇਆਂ ਨੂੰ ਭਰਿਆ ਤੇ ਪੱਥਰਾਂ ਨੂੰ ਪਾਸੇ ਕੀਤਾ, ਇੱਕ ਇਤਿਹਾਸ ਬਣਿਆ। ਅੱਜ ਇਸ ਇਤਿਹਾਸ ਨੂੰ ਦੁਨੀਆਂ ਦੇਖ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਲੋਹਾ ਮਰਵਾ ਦਿੱਤਾ ਆਪਣੀ ਪਾਵਰ ਦਾ, ਆਪਣੀ ਏਕਤਾ ਦਾ। ਅੱਜ ਕਿਸਾਨ ਮਜ਼ਦੂਰ ਏਕਤਾ ਸਾਰੇ ਇਕੱਠੇ ਉੱਥੇ ਆੜ੍ਹਤੀ ਐਸੋਸੀਏਸ਼ਨ ਤੇ ਬਹੁਤ ਸਾਰੀਆਂ ਗੱਡੀਆਂ ਜਿਨ੍ਹਾਂ ਤੇ ਸਟਿੱਕਰ ਲੱਗੇ ਹੋਏ ਸਨ ਫੈਡਰੇਸ਼ਨ ਆੜ੍ਹਤੀ ਐਸੋਸੀਏਸ਼ਨ, ਜਿਹੜੇ ਮੈਡੀਕਲ ਸੇਵਾਵਾਂ ਲੈ ਕੇ ਤੇ ਹੋਰ ਲੰਗਰ ਦੀਆਂ ਰਸਤਾਂ ਬਸਤਾਂ ਲੈ ਕੇ ਕਿਸਾਨਾਂ ਲਈ ਪਹੁੰਚ ਰਹੇ ਸਨ। ਸੋ ਇੱਥੇ ਦੇਖਣਾ ਚਾਹੀਦਾ ਕੇਂਦਰ ਸਰਕਾਰ ਨਾ ਹੋ ਗਿਆ ਇਸ ਮੁੱਦੇ ਦੇ ਉੱਪਰ, ਨੋਟਬੰਦੀ ਨੂੰ ਜਰ ਲਿਆ, GST ਨੂੰ ਜਰ ਲਿਆ, ਹੋਰ ਬਹੁਤ ਸਾਰੇ ਫੈਸਲੇ ਕੇਂਦਰ ਸਰਕਾਰ ਦੇ ਜਰਨੇ ਲੋਕਾਂ ਨੇ ਚੁੱਪ ਕਰਕੇ। ਪਰ ਇਹ ਜਿਹੜਾ ਫੈਸਲਾ ਹੋਇਆ, ਜਦੋਂ ਦੇਸ਼ ਦੀ ਰੀੜ੍ਹ ਦੀ ਹੱਡੀ ਕਿਸਾਨਾਂ ਦੇ ਗੁਲਾਮੇ ਨੂੰ ਹੱਥ ਗਿਆ, ਉਹਨਾਂ ਦੀਆਂ ਜ਼ਮੀਨਾਂ ਉਹਨਾਂ ਕੋਲੋਂ ਖੋਹਣ ਦੀ ਤਿਆਰੀ ਤੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਤਿਆਰੀ ਕਰਨ ਲਈ ਗਈ, MSP ਬੰਦ ਕਰਨ ਵਾਸਤੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪੰਜਾਬ ਤੇ ਹਰਿਆਣੇ ਵਾਲੇ, ਸਾਡੇ ਕੋਲ ਦੂਜੀਆਂ ਸਟੇਟਾਂ ਵਾਲੇ ਆ ਕੇ ਆਪਣਾ ਦੁੱਖ ਦੱਸ ਰਹੇ ਕਿ ਸਾਡੇ ਕੋਲ MSP ਨਹੀਂ ਹੈਗੀ, ਤੇ ਅੱਜ ਜਿਹੜਾ ਝੋਨਾ ਤੁਹਾਡੇ 18-1900 ਨੂੰ ਵਿਕਿਆ ਸਾਨੂੰ ਵਿਕ ਰਿਹਾ ਕਿਉਂਕਿ MSP ਨਹੀਂ ਹੈਗੀ ਸਾਡੇ ਕੋਲ। ਅੱਜ ਉਹ ਵੀ ਤੁਹਾਡੇ ਨਾਲ ਆ ਕੇ ਖੜੇ ਹੋਏ ਆ, ਭਾਵੇਂ ਬਥੇਰੀਆਂ ਰੁਕਾਵਟਾਂ ਲੱਗੀਆਂ ਥਾਂ ਪਰ ਥਾਂ ਤੇ, ਪਰ ਉਹਨਾਂ ਕਿਸਾਨਾਂ ਨੇ ਵੀ ਬਿਹਾਰ ਤੋਂ ਆ ਕੇ, ਉੱਤਰਾਖੰਡ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਵੱਖ ਵੱਖ ਸਟੇਟਾਂ ਤੋਂ ਆ ਕੇ ਉਹਨਾਂ ਨੇ ਆਪਣਾ ਸਮਰਥਨ ਦਿੱਤਾ। ਉਹ ਕਿਸ ਵਾਸਤੇ? ਕੇਂਦਰ ਸਰਕਾਰ ਦੇ ਖਿਲਾਫ ਕਿ ਅਸੀਂ ਸਾਰੇ ਇੱਕ ਆ ਤੇ ਸਾਡਾ ਇਹ ਫੈਸਲਾ। ਹੁਣ ਗੱਲ ਇੱਥੇ ਖੜੀ ਆ, ਕੇਂਦਰ ਸਰਕਾਰ ਚਾਹੁੰਦੀ ਆ ਕਿ ਕੁਝ ਸੌਦਾ ਕਰਾ ਕੇ ਕਿਸਾਨ ਮੁੜ ਜਾਣ, ਪਰ ਕਿਸਾਨਾਂ ਨੇ ਜੋ ਫੈਸਲਾ ਕਰ ਲਿਆ ਜਿਸ ਤਰੀਕੇ ਦੇ ਨਾਲ ਕੇਂਦਰ ਨੂੰ ਦੱਸ ਦਿੱਤਾ, ਪਹਿਲੇ ਦਿਨ ਤਾਂ ਭੁੱਲ ਭੁਲੇਖੇ ਉਹਨਾਂ ਨੇ ਪ੍ਰਸ਼ਾਦਾ ਛਕ ਲਿਆ ਉਹਨਾਂ ਦਾ, ਪਰ ਦੂਜੇ ਦਿਨ ਜਦੋਂ ਆਪਣੇ ਕੋਲਿਆਂ ਚ ਰੋਟੀਆਂ ਬੰਨ ਕੇ ਲੈ ਕੇ ਗਏ ਨਾ ਜਿਹਨਾਂ, ਕੰਨ ਹੋ ਗਏ ਇਸ ਗੱਲ ਦੇ ਕਿ ਹੁਣ ਇਹਨਾਂ ਸਾਡੀ ਗੱਲ ਮੰਨਣੀ ਨਹੀਂ ਲੱਗਦੀ, ਸਾਨੂੰ ਇਹਨਾਂ ਦੀ ਮੰਨਣੀ ਪੈਣੀ ਆ। ਪਰ ਮੈਂ ਕਹਿਣਾ ਚਾਹੁੰਦਾ ਕਿ ਹੁਣ ਉਹਨਾਂ ਨੂੰ ਇਸ ਗੱਲ ਚ ਦਿੱਕਤ ਨਹੀਂ ਕਰਨੀ ਚਾਹੀਦੀ, ਹੁਣ ਉਹਨਾਂ ਨੂੰ ਦੇਰੀ ਨਹੀਂ ਕਰਨੀ ਚਾਹੀਦੀ, ਜਿਹੜੀ ਗੱਲ ਮੰਨਣੀ ਪੈਣੀ ਆ, ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ, ਇਹਨਾਂ ਕਿਸਾਨਾਂ ਦਾ ਜਿਹੜਾ ਹੈ ਹੌਸਲਾ ਨਾ ਪਰਖਿਆ ਜਾਵੇ, ਇਹਨਾਂ ਦਾ ਇਮਤਿਹਾਨ ਨਾ ਲਿਆ ਜਾਵੇ, ਕੇਂਦਰ ਸਰਕਾਰ ਨੂੰ ਫੈਸਲਾ ਲੈਣਾ ਪੈਣਾ ਤੇ ਜਲਦੀ ਤੋਂ ਜਲਦੀ ਫੈਸਲਾ ਲੈ ਲਵੇ ਕਿ ਜਿਹੜੇ 3 ਬਿੱਲ ਆ ਇਹਨਾਂ ਨੂੰ ਰੱਦ ਕਰਕੇ ਕਿਸਾਨਾਂ ਦੀਆਂ ਮੰਗਾਂ ਨੂੰ ਮੰਨੇ। ਕਿਸਾਨ ਜਿਸ ਤਰ੍ਹਾਂ ਪੁਰਅਮਰ ਤਰੀਕੇ ਨਾਲ ਵਿਦਆਊਟ ਵਾਇਲੈਂਸ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਪੀਸਫੁਲ ਆਪਣਾ ਸੰਘਰਸ਼ ਕਰ ਰਹੇ, ਭਾਵੇਂ ਲੱਖਾਂ ਦੀ ਤਾਦਾਦ ਵਿੱਚ ਦਿੱਲੀ ਦੇ 4 ਸਵੇਰੇ ਡੇਰੇ ਲਾਏ ਹੋਏ ਆ, ਪਰ ਬੜੇ ਅਮਨ ਸ਼ਾਂਤ। ਕੇਂਦਰ ਸਰਕਾਰ ਮਜ਼ਬੂਰ ਨਾ ਕਰੇ, ਇਹਨਾਂ ਦਾ ਮੈਂ ਧੰਨਵਾਦ ਕਰਦਾ ਸਾਰੇ ਕਿਸਾਨ ਵੀਰਾਂ ਦਾ ਜਿਹੜੇ ਵੱਖ ਵੱਖ ਸਟੇਟਾਂ ਤੋਂ ਆਏ ਆ, ਆਪਣੇ ਮਿਸ਼ਨ ਵੱਲ ਵਧਣ ਚ ਕਾਮਯਾਬ ਹੋ ਰਹੇ ਆ ਪੁਰਅਮਨ ਤਰੀਕੇ ਦੇ ਨਾਲ। ਜੇ ਕੋਈ ਆ ਕੇ ਸਾਨੂੰ ਭੜਕਾਟ ਵਿੱਚ ਵੀ ਲਿਆਉਣਾ ਚਾਹੁੰਦਾ, ਚਾਹੇ ਕੋਈ ਕਿਸੇ ਤਰ੍ਹਾਂ ਦੀ ਗੱਲ ਕਰਦਾ, ਅਸੀਂ ਬੜੀ ਸੰਜੀਦਗੀ ਦੇ ਨਾਲ, ਬੜੇ ਚਿੰਤਤ ਤੇ ਬੜੇ ਚੇਤੰਨ ਹੋ ਕੇ ਅਸੀਂ ਇਸ ਸਾਰੀਆਂ ਚਾਲਾਂ ਨੂੰ ਸਮਝਣਾ ਤੇ ਬੜੇ ਅਮਨ ਸ਼ਾਂਤੀ ਦੇ ਨਾਲ ਆਪਣੇ ਸੰਘਰਸ਼ ਨੂੰ ਸਫਲਤਾ ਵੱਲ ਲੈ ਕੇ ਜਾਣਾ। ਉਹਨਾਂ ਨੂੰ ਦੱਸ ਦੇਣਾ ਕਿ ਅਸੀਂ ਕਿਸਾਨ ਕਿਸਾਨੀ ਨਾਲ ਜੁੜੇ ਹੋਏ ਹਾਂ, ਚਾਹੇ ਕੋਈ ਕਿਸੇ ਸਟੇਟ ਤੋਂ ਆਇਆ, ਤੇ ਜਿਹੜੀਆਂ ਜ਼ਮੀਨਾਂ ਨੇ ਸਾਡੇ ਪੁਰਖਿਆਂ ਦੀਆਂ, ਇਹਨਾਂ ਤੇ ਸਾਡਾ ਹੱਕ ਆ। ਅਬਾਨੀਆਂ ਅਡਾਨੀਆਂ ਦਾ ਅਸੀਂ ਇੱਥੇ ਪੈਰ ਨਹੀਂ ਪੈਣ ਦੇਣਾ। ਅਸੀਂ ਆਪਣੀਆਂ ਜ਼ਮੀਨਾਂ ਜਿਹੜੀਆਂ ਸਨ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਹਿਲਾ ਸਿੱਖ ਰਾਜ ਸਥਾਪਿਤ ਹੋਇਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ, ਤੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਉਹਨਾਂ ਨੇ, ਇਹ ਸਾਡੇ ਪੁਰਖੇ ਇਹਨਾਂ ਜ਼ਮੀਨਾਂ ਦੇ ਮਾਲਕ, ਤੇ ਅਸੀਂ ਇਹਨਾਂ ਜ਼ਮੀਨਾਂ ਦੇ ਮਾਲਕ ਹਾਂ। ਇਹਨਾਂ ਜ਼ਮੀਨਾਂ ਦੇ ਮਾਲਕ ਅਬਾਨੀਆਂ ਤੇ ਅਡਾਨੀਆਂ ਨੂੰ ਨਹੀਂ ਬਣ ਦਿੱਤਾ ਜਾਊਗਾ। ਇਹਦੇ ਵਾਸਤੇ ਕੇਂਦਰ ਸਰਕਾਰ ਨੂੰ ਜਿਹੜਾ ਸੁਨੇਹਾ ਸਾਡਾ ਪਹੁੰਚ ਚੁੱਕਿਆ, ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਜਲਦੀ ਇਸ ਦੇ ਅੱਗੇ ਗੋਡੇ ਟੇਕਣੇ ਪੈਣਗੇ। ਮੈਂ ਆਪਣੇ ਵੱਲੋਂ ਵੀ ਅਰਦਾਸ ਕਰਦਾ ਤੇ ਸਭ ਨੂੰ ਬੇਨਤੀ ਕਰਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ
अल्लाह खुदा दे अगे अपना सारे अरदास करिए कि सच्चे पातशाह कृपा करो सरकार नू समत बख्शो ताकि वो कल भी बजाए अज ही ऐलान करे इस मंग नू मन करके जेडी किसानां दी मंग आ इहनू पूर्ण तौर ते मंग के ते मन के ते ऐलान कर देवे कि तिन्नो बिल रद्द कीते जांदे आ ते किसान आपे अपने घरां नू परतणे जिहड़ा सारा गुस्सा दिल्ली दे खिलाफ अज जिहड़ा इकट्ठ हो रहा चार सवेरे केंद्र नू सोच लैणा चाहीदा कि पूरे दुनिया दा पूरे संसार दा समर्थन इस संघर्ष दे नाल है किसानां दा संघर्ष है इहदे नाल सारा समर्थन है हुण तुहाडे कोई दा पेट नहीं चलणे कोई चाणक्या नीति नहीं चलनी कोई जेड़ी तुहाडी छकनी चाल नहीं चलनी हुण ते किसानां दी पंजाबियां दी गल चलूगी इहनू तुहानू मनणा पैणा बड़े सियाणे आगू जेड़े आ गल्लबात कर रहे आ केंद्र दे नाल मीटिंगां हो रहियां ने ਯੈਸ ਔਰ ਨੋ ਦੀ ਗੱਲ ਜਿਹੜੀ ਚੱਲ ਰਹੀ ਹੈ ਕਿ ਦੱਸੋ ਰੱਦ ਕਰਨੇ ਜਾਂ ਨਹੀਂ ਕਿਸਾਨ ਵੀਰ ਜਿਹੜੇ ਆਗੂ ਆ ਇੱਥੇ ਇਸ ਗੱਲ ਤੇ ਖੜੇ ਆ ਰਾਤ ਹੋਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਦੇ ਨਾਲ ਵੀ ਮੀਟਿੰਗ ਹੋਈ ਆਗੂਆਂ ਦੀ ਗੱਲ ਇੱਥੇ ਹੀ ਯੈਸ ਜਾਂ ਨੋ ਰੱਦ ਕਰਨੇ ਜਾਂ ਨਹੀਂ ਕਰਨੇ ਉਸੇ ਕਰਕੇ ਅੱਜ ਦੀ ਮੀਟਿੰਗ ਵੀ ਰੱਦ ਕਰ ਦਿੱਤੀ ਜਿਹੜੀ ਅੱਜ ਮੀਟਿੰਗ ਹੋਣੀ ਸੀ ਉਹ ਵੀ ਰੱਦ ਕਰ ਦਿੱਤੀ ਹੈ ਸੋ ਮੈਂ ਬੇਨਤੀ ਕਰੂੰਗਾ ਕਿਸਾਨ ਭਰਾਵਾਂ ਨੂੰ ਜੇ ਇਹਦੇ ਤੱਕ ਨਹੀਂ ਆਏ ਵਹੀਰਾਂ ਘੱਟ ਕੇ ਦਿੱਲੀ ਵੱਲ ਨੂੰ ਆਓ ਜਿੰਨਾ ਚਿਰ ਸਰਕਾਰ ਮੰਨਦੀ ਨਹੀਂ ਆ ਉਹਨਾਂ ਚਿਰ ਇਹ ਕਿਸਾਨਾਂ ਦਾ ਸੰਘਰਸ਼ ਜਿਹੜਾ ਉਸੇ ਤਰ੍ਹਾਂ ਜਾਰੀ ਆ ਆਪੋ ਆਪਣੀਆਂ ਸੇਵਾਵਾਂ ਕੋਈ ਲੰਗਰਾਂ ਕੋਈ ਰਸਤਾ ਬੱਸਾਂ ਦੀ ਸੇਵਾ ਔਰ ਇਸੇ ਤਰ੍ਹਾਂ ਕੋਈ ਮੈਡੀਕਲ ਸੇਵਾਵਾਂ ਲੈ ਕੇ ਇੱਥੇ ਪਹੁੰਚਿਆ ਹੋਇਆ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੇ ਧੰਨਵਾਦ ਕਰਦਾ ਜੋ ਦੇਸਾਂ ਪਰਦੇਸਾਂ ਤੋਂ ਇਸ ਕਿਸਾਨ ਸੰਘਰਸ਼ ਦੇ ਵਾਸਤੇ ਆਪੋ ਆਪਣਾ ਤਨ ਮਨ ਧਨ ਦਾ ਸਹਿਯੋਗ ਪਾ ਰਿਹਾ ਕੋਈ ਸਰੀਰ ਕਰਕੇ ਆਇਆ ਕੋਈ ਤਨ ਕਰਕੇ ਆਇਆ ਕੋਈ ਧਨ ਕਰਕੇ ਸਹਿਯੋਗ ਦੇ ਰਿਹਾ ਜਿਹੜਾ ਆ ਨਹੀਂ ਸਕਦਾ ਔਰ ਜਿਹੜੇ ਆਏ ਆ ਨਗਰਾਂ ਦੇ ਵਿੱਚੋਂ ਦੂਸਰੇ ਵੀਰ ਉਹਨਾਂ ਦੀਆਂ ਖੇਤੀਆਂ ਸਾਂਭ ਰਹੇ ਕੰਮ ਕਾਰ ਸਾਂਭ ਰਹੇ ਆ ਇਹ ਏਕਤਾ ਦਾ ਸਬੂਤ ਹੈ ਔਰ ਇਸ ਕਾਰਨ ਕਰਕੇ ਗੁਰਮੁਖ ਪਿਆਰੇ ਸੰਘਰਸ਼ ਨੂੰ ਕੋਈ ਫੇਲ ਨਹੀਂ ਕਰ ਸਕਦਾ ਇਹ ਸੰਘਰਸ਼ ਸਫਲ ਹੋਵੇਗਾ ਕੇਂਦਰ ਸਰਕਾਰ ਨੂੰ ਮੰਨਣਾ ਪਵੇਗਾ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਨੂੰ ਮੰਨਣੀਆਂ ਪੈਣਗੀਆਂ ਇੱਕ ਦੋ ਨਾਅਰੇ ਕਹਿ ਕੇ ਤੇ ਮੈਂ ਤੁਹਾਡੇ ਤੋਂ ਖੇਵਾ ਮੰਗ ਲੈਣੀ ਅਗਲਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਸਕੱਤਰ ਸਾਹਿਬ ਪਾਸੋਂ ਸਰਵਣ ਕਰਨਾ ਜੋ ਲਗਾਤਾਰ ਇੱਥੇ ਨਾਲੇ ਤਾਂ ਗੁਰੂ ਕੇ ਲੰਗਰਾਂ ਦੀ ਸੇਵਾ ਤੇ ਨਾਲੇ ਗੁਰਮੁਖ ਪਿਆਰੇ ਇੱਥੇ ਇਸ ਜਲਸੇ ਨੂੰ ਵਿਚਾਰਾਂ ਦਾ ਜਿਹੜਾ ਪ੍ਰਵਾਹ ਉਹ ਵੀ ਚਲਾ ਰਹੇ ਆ ਆਪਾਂ ਸਾਰੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਰਾ ਸਾਰਿਆਂ ਨੇ ਦੇਣਾ ਕੋਈ ਵੀ ਰਸਨਾ ਵਾਂਝੀ ਨਾ ਰਹੇ ਸਾਰੇ ਪਿਆਰ ਦਾ ਸਬੂਤ ਬਾਹਾਂ ਖੜੀਆਂ ਕਰਕੇ ਤੇ ਨਾਲ ਹੀ ਕਹਿਣਾ ਕਿ ਕੇਂਦਰ ਸਰਕਾਰ ਤਿੰਨੇ ਬਿੱਲਾਂ ਨੂੰ ਜਿਹੜਾ ਹੈਗਾ ਜਿਹੜੇ ਕਾਲੇ ਕਾਨੂੰਨ ਵਾਪਸ ਲਵੇ ਕੇਂਦਰ ਸਰਕਾਰ ਤੁਸੀਂ ਕਹਿਣਾ ਕਾਲੇ ਕਾਨੂੰਨ ਵਾਪਸ ਲਵੇ ਕੇਂਦਰ ਸਰਕਾਰ ਕਾਲੇ ਕਾਨੂੰਨ ਵਾਪਸ ਲਵੇ ਤੇ ਮਜ਼ਦੂਰ ਕਿਸਾਨ ਮਜ਼ਦੂਰ ਏਕਤਾ ਉਹ ਜਿੰਦਾਬਾਦ ਦਾ ਆਪਾਂ ਸਾਰਿਆਂ ਨੇ ਨਾਰਾ ਲਾਉਣਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕੇਂਦਰ ਸਰਕਾਰ ਕੇਂਦਰ ਸਰਕਾਰ ਕੇਂਦਰ ਸਰਕਾਰ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਸਮੁੱਚੇ ਭਾਰਤ ਦੇ ਕਿਸਾਨਾਂ ਦੀ ਏਕਤਾ ਆਓ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਕ ਵਾਰ ਫੇਰ ਖੇਤੀ ਬਚਾਓ ਸੰਘਰਸ਼ ਸਮਿਤੀ ਰਤੀਆ ਹਰਿਆਣਾ ਉਹਨਾਂ ਸਾਰਿਆਂ ਵੀਰਾਂ ਦਾ ਜਿਹੜੇ ਦਿਨ ਰਾਤ ਇੱਥੇ ਮੋਰਚੇ ਦੇ ਉੱਤੇ ਡਟੇ ਬੈਠੇ ਆ ਉੱਥੇ ਸਾਡੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਕਰਨੈਲ ਸਿੰਘ ਨਿਮਨਾਬਾਦ ਔਰ ਇਸੇ ਤਰ੍ਹਾਂ ਜਨਰਲ ਸਕੱਤਰ ਸਰਦਾਰ ਜਸਵੀਰ ਸਿੰਘ ਭਾਟੀ ਤੇ ਪ੍ਰੈਜੀਡੈਂਟ ਰਾਸ਼ਟਰੀ ਕਿਸਾਨ ਸੰਗਠਨ ਹਰਿਆਣਾ ਜੋ ਗੁਰਮੁਖ ਪਿਆਰਿਓ ਪ੍ਰੈਜੀਡੈਂਟ ਵੀ ਪਹਿਲੇ ਦਿਨ ਤੋਂ ਇੱਥੇ ਜਿਹੜੇ ਡਟੇ ਹੋਏ ਆ ਤੇ ਜਿਨ੍ਹਾਂ ਨੇ ਨੰਗੇ ਧੜ ਜੰਤਰ ਮੰਤਰ ਦੇ ਉੱਤੇ ਵੀ ਮਾਰਚ ਕੱਢਿਆ ਸੀ ਔਰ ਸਰਦਾਰ ਗੁਰਚਰਨ ਸਿੰਘ ਦੀ ਟੀਮਾਂ ਜਿਹੜੇ ਐਗਜ਼ੈਕਟਿਵ ਮੈਂਬਰ ਨੇ ਹਰਿਆਣਾ ਕਮੇਟੀ ਦੇ ਇਸੇ ਤਰ੍ਹਾਂ ਪੰਥਕ ਸੇਵਾ ਲਹਿਰ ਦਾਦੂ ਸਾਹਿਬ ਦੇ ਆਗੂ ਬਾਬਾ ਪ੍ਰਦੀਪ ਸਿੰਘ ਚਾਂਦਪੁਰਾ ਬਾਬਾ ਜੀਵਨ ਸਿੰਘ ਜੀ ਭਾਈ ਜਸਵਿੰਦਰ ਸਿੰਘ ਸਾਹੋਕੇ ਭਾਈ ਬਲਵਿੰਦਰ ਸਿੰਘ ਪਹਿਣਾ ਭਾਈ ਗੋਰਾ ਸਿੰਘ ਐਲਨਾਬਾਦ ਹੋਰ ਉਹਨਾਂ ਦੇ ਸਾਥੀ ਜਿੰਨੇ ਵੀ ਹੈ ਕਾਫਲੇ ਦੇ ਰੂਪ ਦੇ ਵਿੱਚ ਅੱਜ ਅਸੀਂ ਇੱਥੇ ਸਾਰੇ ਪਹੁੰਚੇ ਹਾਂ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੇ ਧੰਨਵਾਦ ਕਰਦਾ
ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਆਪੋ ਆਪਣਾ ਸਾਰਿਆਂ ਨੇ ਯੋਗਦਾਨ ਪਾਉਣਾ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹਨਾਂ ਸੇਵਾਵਾਂ ਦੇ ਵਿੱਚ ਹਾਜ਼ਰ ਹੋਇਆ ਜਾ ਰਿਹਾ ਹੈ, ਆਪੋ ਆਪਣੀਆਂ ਸੇਵਾਵਾਂ ਸਾਰੇ ਦੇ ਰਹੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।